ਪਿੰਡਾਂ ਦੇ ਵਿੱਚ ਹੋ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਗਰਮ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਕੱਲ ਆਖਰੀ ਦਿਨ ਹੈ ਤੇ ਉੱਥੇ ਹੀ ਨਾਮਜ਼ਦਗੀ ਪੱਤਰ ਭਰੇ ਜਾਣਗੇ, ਪਰੰਤੂ ਇਸ ਤੋਂ ਪਹਿਲੇ ਹੀ ਘਮਸਾਣ ਜਿਹੜਾ ਕਿ ਪਿੰਡਾਂ ਦੇ ਵਿੱਚ ਮਚਿਆ ਹੋਇਆ ਨਜ਼ਰ ਆ ਰਿਹਾ ਤੇ ਮਾਹੌਲ ਪੂਰਾ ਗਰਮ ਦਿਖਾਈ ਦੇ ਰਿਹਾ। ਸਰਬਜੀਤ ਸਿੰਘ ਝਿੰਜਰ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਅਕਾਲੀ ਦਲ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਘੱਟ ਸਮਾਂ ਮਿਲਿਆ ਹੈ ਤੇ ਜਿਸ ਦੇ ਵਿੱਚ ਲੋਕਾਂ ਨੂੰ ਨਾਮਜ਼ਦਗੀ ਪੱਤਰ ਭਰਨ ਦਾ ਸਮਾਂ ਜਿਹੜਾ ਕਿ ਉਸਦੇ ਵਿੱਚ ਬਹੁਤ ਸਾਰਾ ਘਮਸਾਣ ਦੇਖਣ ਨੂੰ ਮਿਲ ਰਿਹਾ ਤੇ ਜਿਸ ਦੇ ਵਿੱਚ ਸਰਕਾਰ ਹੁਣ ਫਿਰ ਜਿਹੜੀ ਕਿ ਸਵਾਲਾਂ ਦੇ ਵਿੱਚ ਘਿਰੀ ਹੋਈ ਨਜ਼ਰ ਆ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ ਹੋਰ ਕੀ ਕਹਿਣਾ ਹੈ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਮਾਹੌਲ ਪੂਰਾ ਗਰਮ ਹੋਇਆ ਵਾ ਤੇ ਕੱਲ ਨੂੰ ਲਾਸਟ ਇੱਕ ਦਿਨ ਰਹਿ ਗਿਆ ਫਾਰਮ ਭਰਨ ਦਾ, ਜਿਹੜੀਆਂ ਨਾਮਜ਼ਦਗੀਆਂ ਨੇ ਉਹ ਕੱਲ ਨੂੰ ਇੱਕ ਦਿਨ ਰਹਿ ਗਿਆ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜਾ ਸਾਡੇ ਕੋਲ ਡਾਟਾ ਲਗਭਗ 50% ਤੋਂ ਵੱਧ ਫਾਰਮ ਹੀ ਨਹੀਂ ਜਮ੍ਹਾਂ ਹੋਏ ਹਲੇ, ਮਤਲਬ ਪੰਚਾਇਤਾਂ ਦੇ। ਇਹ ਹਾਲਾਤ, ਇਹਦੇ ਲਈ ਜ਼ਿੰਮੇਵਾਰ ਮੈਂ ਸਮਝਦਾ ਕਿ ਸਰਕਾਰ ਤਾਂ ਹੈਗੀ ਉਹ ਹੈਗੀ ਆ, ਚੋਣ ਕਮਿਸ਼ਨ ਵੀ ਨਾਲ ਹੀ ਆ। ਕਾਰਨ ਦਿਨ ਥੋੜ੍ਹੇ ਰੱਖੇ ਗਏ ਫਾਰਮ ਭਰਨ ਲਈ ਅਤੇ ਫਾਰਮੈਲਿਟੀਆਂ ਇੰਨੀਆਂ ਜ਼ਿਆਦਾ, ਮਤਲਬ ਕੋਈ ਕਚਹਿਰੀਆਂ ਤੁਰਿਆ ਫਿਰਦਾ, ਕੋਈ ਵਕੀਲ ਕੋਲ ਤੁਰਿਆ ਫਿਰਦਾ, ਇੰਨੀ ਜ਼ਿਆਦਾ ਪੁੱਛਗਿੱਛ। ਮੈਂ ਕਹਿੰਦਾ ਇੰਨੀ ਤਾਂ ਮੈਂਬਰ ਪਾਰਲੀਮੈਂਟ ਅਤੇ MLA ਲਈ ਨਹੀਂ ਜਿੰਨੀਆਂ ਫਾਰਮੈਲਿਟੀਆਂ ਪੂਰੀਆਂ ਹੁੰਦੀਆਂ, ਜਿੰਨੀਆਂ ਸਰਪੰਚ ਅਤੇ ਇੱਕ ਪੰਚ ਲਈ ਰੱਖ ਦਿੱਤੀਆਂ ਗਈਆਂ, ਚਾਰ ਚਾਰ ਗਵਾਹ, ਦੋ ਦੋ ਤਜ਼ੀਜ਼ ਕਰਤਾ, ਦੋ ਦੋ ਗਵਾਹ, ਚਾਰ ਚਾਰ ਬੰਦੇ ਕਹਿੰਦੇ। ਮਤਲਬ ਹਾਲਾਤ ਇਹ ਨੇ ਕਿ ਇੱਕ ਦਿਨ ਰਹਿ ਗਿਆ ਅਤੇ 50% ਤੋਂ ਵੱਧ ਫਾਰਮ ਹੀ ਨਹੀਂ ਜਮ੍ਹਾਂ ਹੋਏ ਹਾਲ ਤੱਕ, ਅਤੇ ਕੱਲ੍ਹ ਨੂੰ ਹੁਣ ਕਿਵੇਂ ਫਾਰਮ ਜਮ੍ਹਾਂ ਹੋਣਗੇ, ਕਿਹੜੇ ਹਾਲਾਤ ਬਣਗੇ। ਅਤੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਆਪਾਂ ਘਟਨਾਵਾਂ ਦੇਖੀਆਂ ਨੇ, ਜਿਹੜੇ ਹਿਸਾਬ ਨਾਲ ਲੜਾਈਆਂ, ਝਗੜੇ, ਫਾਰਮ ਭਰਨ ਤੋਂ ਰੋਕਣਾ, ਹੋਰ ਕਈ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਕਿਤੇ NOC ਇਹਨਾਂ ਦੇਣੀਆਂ ਬਣੇ ਹੋਏ ਨੇ ਪੰਜਾਬ ਦੇ ਵਿੱਚ। ਸੋ ਲੱਗਦਾ ਨਹੀਂ ਕਿ ਸਰਕਾਰ ਜਾਂ ਚੋਣ ਕਮਿਸ਼ਨ ਇਹਨੂੰ ਸਹੀ ਤਰੀਕੇ ਨਾਲ, ਸੁਚਾਰੂ ਢੰਗ ਦੇ ਨਾਲ, ਮਤਲਬ ਇਹ ਇਲੈਕਸ਼ਨ ਕਰਾਉਣ ਦੇ ਮੂਡ 'ਚ ਆ। ਕੱਲ੍ਹ ਨੂੰ ਆਖਰੀ ਦਿਨ ਹੈ, ਤਾਂ ਮੈਂ ਅੱਜ ਹੀ ਇਹ ਚਿੰਤਾ ਜ਼ਾਹਰ ਕਰਦਾ ਅਤੇ ਅੱਜ ਹੀ ਇਹ ਸ਼ੰਕਾ ਜ਼ਾਹਰ ਕਰਦਾ ਕਿ ਕੱਲ੍ਹ ਦੇ ਹਾਲਾਤ ਬੜੇ ਭੈੜੇ ਹੋਣੇ ਨੇ ਪੰਜਾਬ ਦੇ ਵਿੱਚ, ਜੋ ਅੱਜ ਦਿਖ ਰਿਹਾ। ਕਿਉਂਕਿ ਜਿਹੜੇ ਹਿਸਾਬ ਨਾਲ 50% ਤੋਂ ਵੱਧ ਹਾਲ ਤੱਕ ਫਾਰਮ ਜਮ੍ਹਾਂ ਨਹੀਂ ਹੋਏ, ਹਾਲ ਤੱਕ ਬਹੁਤਾਂ ਨੂੰ NOC ਨਹੀਂ ਮਿਲੀਆਂ, ਕਿ ਫਾਰਮੈਲਿਟੀਆਂ ਇੰਨੀਆਂ ਨੇ, ਮਤਲਬ ਕੱਲ੍ਹ ਨੂੰ ਕਿਹਦੇ ਫਾਰਮ ਫੜੇ ਜਾਂਦੇ ਨੇ, ਕਿਹਦੇ ਫਾਰਮ ਨਹੀਂ ਫੜੇ ਜਾਂਦੇ, ਕਿਹਦਾ ਕੀ ਬਣਦਾ, ਕੀ ਹਾਲਾਤ ਹੁੰਦੇ ਨੇ, ਇਹਦੀ ਬੜੀ ਚਿੰਤਾ। ਸੋ ਇੱਥੇ ਮੈਂ ਸਮਝਦਾ ਕਿ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ। ਪਹਿਲਾਂ ਤਾਂ ਦੇਖਿਆ ਜਾਵੇ, ਪਹਿਲਾਂ 6 ਮਹੀਨੇ ਕਾਂਗਰਸ ਨੇ ਲੇਟ ਕਰੀ, ਜੁਲਾਈ 2018 ਦੇ ਵਿੱਚ ਪੰਚਾਇਤਾਂ ਦੀ ਟਰਨ ਪੂਰੀ ਹੋਈ ਸੀ 2018 ਦੇ ਵਿੱਚ, 13 ਵਾਲੀ ਜਿਹੜੀ ਪੰਚਾਇਤ ਸੀ, ਅਤੇ ਕਾਂਗਰਸ ਨੇ 6 ਮਹੀਨੇ ਲੇਟ ਕਰਾਈ, ਅੱਗੇ ਇਹਨਾਂ ਨੇ 8 ਮਹੀਨੇ ਲੇਟ ਕਰਾਈ, ਮਤਲਬ 15 ਮਹੀਨੇ ਤਾਂ ਵੈਸੇ ਹੀ ਉਹ ਟਰਨ ਦੇ ਮੁਤਾਬਕ ਇਲੈਕਸ਼ਨ ਲੇਟ ਚੱਲ ਰਹੀ ਆ, ਕਾਰਪੋਰੇਸ਼ਨਾਂ ਉਹ ਲੇਟ ਚੱਲ ਰਹੀਆਂ 2-2 ਸਾਲ। ਹਾਲਾਤ ਇਹ ਨੇ ਸਰਕਾਰਾਂ ਕਿ ਡਰ ਹੈ, ਸਰਕਾਰਾਂ ਨੂੰ ਆਸ ਨਹੀਂ ਸਰਕਾਰ ਨੂੰ ਆਪਣੇ, ਮਤਲਬ ਭਾਵਾਂ ਕਿ ਚੋਣਾਂ ਨੇ ਜਿਹੜੀਆਂ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਮਤਲਬ ਚੋਣ ਨਿਸ਼ਾਨਾਂ 'ਤੇ ਨਹੀਂ ਹੁੰਦੀਆਂ, ਪਰ ਫਿਰ ਵੀ ਇੱਕ ਧੜੇ ਹੁੰਦੇ ਹੀ ਨੇ ਪਿੰਡਾਂ ਦੇ ਵਿੱਚ ਕਿ ਆਹ ਉਹ ਧੜਾ, ਆਹ ਉਹ ਧੜਾ। ਚਲੋ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਰਪੰਚੀ ਦੇ, ਪੰਚੀ ਦੇ ਫਾਰਮ ਭਰਨੇ ਚਾਹੀਦੇ ਨੇ, ਕਿ ਕੋਈ ਚੰਗੇ ਪੜ੍ਹੇ ਲਿਖੇ ਜੇ ਨੌਜਵਾਨ, ਅਗਰੈਸਿਵ ਕੰਮ ਕਰਨ ਵਾਲੇ, ਨੱਠ ਭੱਜ ਕਰਨ ਵਾਲੇ ਬੰਦੇ ਅੱਗੇ ਆਉਣਗੇ, ਸਿਆਣੇ ਬੰਦੇ ਅੱਗੇ ਆਉਣਗੇ, ਤਾਂ ਨੀਂਹ ਹੈ ਲੋਕਤੰਤਰ ਦੀ ਪੰਚਾਇਤ ਤਾਂ ਪਹਿਲੀ ਪੌੜੀ ਆ। ਇੱਥੋਂ ਚੰਗੇ ਬੰਦੇ ਇੱਥੋਂ ਬਾਹਰ ਆਉਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵਿੱਚੋਂ ਹੀ ਲੀਡਰਸ਼ਿਪ ਕੁਆਲਿਟੀ ਅੱਗੇ ਆਉਂਦੀ ਆ। ਸੋ ਇਹ ਕੱਲ੍ਹ ਦਾ ਦਿਨ ਰਹਿ ਗਿਆ, ਕੱਲ੍ਹ ਦੇ ਦਿਨ ਹੁਣ ਹਾਲਾਤ ਦੇਖਦੇ ਹਾਂ ਸਰਕਾਰ ਦੇ ਕੀ ਬਣਦੇ ਨੇ, ਕਿ ਸਰਕਾਰ ਕੀ ਗੁੱਲ ਖੜਾਉਂਦੀ ਆ ਕੱਲ੍ਹ ਨੂੰ,
ਕਿੰਨੀ ਕੁ ਮਤਲਬ ਹਾਲਾਤਾਂ ਨੂੰ ਸੰਭਾਲਣ ਦੇ ਵਿੱਚ ਜਾਂ ਹਾਲਾਤਾਂ ਨੂੰ ਵਿਗਾੜਨ ਦੇ ਵਿੱਚ ਸਰਕਾਰ ਕੀ ਰੋਲ ਨਿਭਾਉਂਦੀ ਆ। ਸੋ ਇਸ ਲਈ ਰੱਬ ਰਾਖਾ ਸਾਰਿਆਂ ਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਪਹਿਲੇ ਟਾਈਮ ਹੀ ਜਾ ਕੇ ਫਾਰਮ ਭਰਾਓ, ਪਹਿਲੇ ਟਾਈਮ ਹੀ ਜਾ ਕੇ ਆਪਣੀ ਫਾਰਮੈਲਿਟੀਆਂ ਪੂਰੀਆਂ ਕਰਾ ਕੇ ਨਾਲ ਦੀ ਨਾਲ ਇਹਦੇ ਮਤਲਬ ਆਪਣੇ ਪੇਪਰ ਦਾਖਲ ਕਰੋ, ਕਿਉਂਕਿ ਜੇ ਤੁਸੀਂ ਕਹੋ ਵੀ ਕੁਝ ਲੇਟ ਜਾਊਗਾ ਕਿ ਸਰਕਾਰ ਦਾ ਮੂਡ ਨਹੀਂ ਹੈ ਠੀਕ ਢੰਗ ਨਾਲ ਇਲੈਕਸ਼ਨ ਕਰਾਉਣ ਦਾ। ਅਸੀਂ ਚਾਹੁੰਦੇ ਹਾਂ ਕਿ ਇੱਕ ਚੰਗੀ ਇਲੈਕਸ਼ਨ ਹੋਵੇ ਅਤੇ ਚੰਗੀ ਲੀਡਰਸ਼ਿਪ ਪਿੰਡਾਂ 'ਚੋਂ ਨਿਕਲ ਕੇ ਪੰਜਾਬ ਨੂੰ ਚਲਾਉਣ ਵਾਲੀ ਅੱਗੇ ਸਾਹਮਣੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।